ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੀਬੀਸੀ ਤੇ ਮੈਂ ਹਾਂ ਤੁਹਾਡੀ ਆਪਣੀ ਕਿਰਨ। ਉਮੀਦ ਕਰਦੀ ਹਾਂ ਕਿ ਜਿੱਥੇ ਵੀ ਤੁਸੀਂ ਹੋਵੋਗੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਇਹ ਸ਼ੋਅ ਆ, ਅੱਜ ਇਸ ਸ਼ੋਅ ਵਿੱਚ ਅਸੀਂ ਇੱਕ ਗੰਭੀਰ ਮਸਲੇ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜਾ ਗੰਭੀਰ ਮਸਲਾ ਇਹ ਯੂਕੇ ਦਾ ਇੱਕ ਮਸਲਾ ਆ ਜਿਸ ਤੇ ਆਪਾਂ ਕਹਿ ਸਕਦੇ ਆ ਕਾਫੀ ਘੱਟ ਗੱਲਬਾਤ ਹੋ ਰਹੀ ਹੈ, ਪਰ ਇਸ ਮੁੱਦੇ ਤੇ ਇਸ ਮਸਲੇ ਤੇ ਬਹੁਤ ਜ਼ਿਆਦਾ ਗੱਲਬਾਤ ਹੋਣੀ ਚਾਹੀਦੀ ਹੈ। ਸੋ ਅੱਜ ਇਸ ਸ਼ੋਅ ਵਿੱਚ ਅਸੀਂ ਨਾਈਫ ਕ੍ਰਾਈਮ ਬਾਰੇ ਗੱਲਬਾਤ ਕਰਾਂਗੇ। ਤੇ ਜੇ ਆਪਾਂ ਨਾਈਫ ਕ੍ਰਾਈਮ ਦੀ ਗੱਲ ਕਰੀਏ, ਪਿਛਲੇ 6-7 ਸਾਲਾਂ ਤੋਂ ਨਾਈਫ ਕ੍ਰਾਈਮ ਦੇ ਜਿਹੜੇ ਰੇਟਸ ਆ ਯੂਕੇ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਉਹ ਉੱਪਰ ਗਏ ਆ। ਜਿਹੜੇ ਨੰਬਰਸ ਆ, ਜਿਹੜੇ ਸਟੈਟਿਸਟਿਕਸ ਆ, ਜੇ ਆਪਾਂ ਗੱਲ ਕਰੀਏ ਬਹੁਤ ਤੇਜ਼ੀ ਦੇ ਨਾਲ ਉੱਪਰ ਜਾ ਚੁੱਕੇ ਆ। ਤੇ ਇੱਥੇ ਜੇ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਇਹ ਦਿਸਣ ਨੂੰ ਘੱਟ ਮਿਲ ਰਿਹਾ ਆ ਕਿ ਨਾਈਫ ਕ੍ਰਾਈਮ ਦੇ ਖਿਲਾਫ ਜਿਹੜੇ ਆਪਾਂ ਕਹਿ ਸਕਦੇ ਰਿਸਟ੍ਰਿਕਸ਼ਨਸ ਆ, ਜਾਂ ਜਿਹੜੇ ਆਪਾਂ ਕਹਿ ਸਕਦੇ ਕਾਨੂੰਨ ਆ, ਜਾਂ ਆਪਾਂ ਕਹਿ ਸਕਦੇ ਜਿਹੜੇ ਕੇਸਿਸ ਤੇ ਜਿਹੜੀ ਇਨਵੈਸਟੀਗੇਸ਼ਨ ਆ, ਉਹ ਇੱਕ ਸਵਾਲ ਯੂਕੇ ਦੀ ਪਬਲਿਕ ਵੱਲੋਂ ਆਪਾਂ ਕਹਿ ਸਕਦੇ ਆ ਸਰਕਾਰ ਤੇ ਉਠਾਇਆ ਜਾਂਦਾ, ਤੇ ਨਾਲ ਦੀ ਨਾਲ ਪੁਲਿਸ ਫੋਰਸਿਸ ਤੇ ਕਿ ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਆ ਨਾਈਫ ਕ੍ਰਾਈਮ ਦੇ ਜਿਹੜੇ ਇੰਨੇ ਇਨਸੀਡੈਂਟਸ ਉਹਨੂੰ ਘਟਾਉਣ ਲਈ ਯੂਕੇ ਦੇ ਵਿੱਚ। ਕਿਉਂਕਿ ਜੇ ਆਪਾਂ ਇੱਥੇ ਗੱਲ ਕਰੀਏ, ਜੇ ਕੋਈ ਇੱਕ ਐਗਜ਼ਾਮਪਲ ਆ ਇਹ, ਜੇ ਆਪਾਂ ਕਿਸੇ ਇਨਸਾਨ ਦੀ ਗੱਲ ਕਰੀਏ, ਜੇ ਉਹ ਕਿਸੇ ਵੀ ਦੁਕਾਨ ਦੇ ਵਿੱਚ ਜਾਓਗੇ ਨਾਈਫ ਖਰੀਦਣ ਨੂੰ, ਉਹ ਕਿੰਨੀ ਆਸਾਨੀ ਦੇ ਨਾਲ ਉਹ ਖਰੀਦ ਸਕਦੇ ਆ। ਸਵਾਲ ਇਹ ਉੱਠਦਾ ਆ ਕਿ ਇੰਨੀ ਆਸਾਨੀ ਦੇ ਨਾਲ ਨਾਈਫ ਦਾ ਜਿਹੜਾ ਪਰਚੇਸ ਹੋਣਾ ਉਹ ਅਲਾਉ ਹੋਣਾ ਚਾਹੀਦਾ ਯੂਕੇ ਦੇ ਵਿੱਚ। ਪਰ ਇੱਥੇ ਜੇ ਆਪਾਂ ਹੁਣ ਮੁੜ ਕੇ ਨਾਈਫ ਕ੍ਰਾਈਮ ਦੇ ਮਸਲੇ ਵੱਲ ਆਈਏ, ਤੇ ਨਾਈਫ ਕ੍ਰਾਈਮ ਦਾ ਜਿਹੜਾ ਇਹ ਮਸਲਾ ਆ, ਕਿੰਨੇ ਪਰਿਵਾਰ ਨਾਈਫ ਕ੍ਰਾਈਮ ਦੇ ਕਰਕੇ ਜਿਹੜੇ ਇਨਸੀਡੈਂਟਸ ਜਿਹੜੇ ਬਾਰ-ਬਾਰ ਹੋ ਰਹੇ ਆ ਯੂਕੇ ਦੇ ਵਿੱਚ, ਕਿੰਨੇ ਪਰਿਵਾਰ ਸਫਰ ਕਰ ਰਹੇ ਆ ਤੇ ਕਿੰਨੇ ਪਰਿਵਾਰਾਂ ਨੇ ਸਫਰ ਕਰ ਚੁੱਕੇ ਆ ਯੂਕੇ ਦੇ ਵਿੱਚ। ਤਾਂ ਅੱਜ ਇਸ ਸ਼ੋਅ ਵਿੱਚ ਅਸੀਂ ਇੱਕ ਪੰਜਾਬੀ ਪਰਿਵਾਰ ਨਾਲ ਗੱਲਬਾਤ ਕਰਾਂਗੇ। ਕਈ ਦਰਸ਼ਕਾਂ ਨੂੰ ਪਤਾ ਹੋਊਗਾ ਰੋਨਨ ਕੰਡੇ ਬਾਰੇ। ਜੇ ਆਪਾਂ ਗੱਲ ਕਰੀਏ ਪਿਛਲੇ ਸਾਲ 29 ਜੂਨ 2022 ਰੋਨਨ ਕੰਡੇ ਨੂੰ ਮਾਰਿਆ ਗਿਆ ਸੀ, ਸਟੈਬ ਕੀਤਾ ਗਿਆ ਸੀ ਵੁਲਵਰਹੈਂਪਟਨ ਦੇ ਸ਼ਹਿਰ ਵਿੱਚ। ਤੇ ਇੱਥੇ ਜੇ ਆਪਾਂ ਗੱਲ ਕਰੀਏ ਕੁਝ ਹਫ਼ਤੇ ਪਹਿਲਾਂ ਜਿਹੜੀ ਕੋਰਟ ਨੇ ਉਹਨਾਂ ਨੇ ਜਿਹੜੀ ਹੀਅਰਿੰਗ ਉਹਨਾਂ ਨੇ ਕੀਤੀ ਸੀ, ਤੇ ਉਸ ਦੇ ਵਿੱਚ ਉਹਨਾਂ ਨੇ ਉਹ 2 ਮੁੰਡਿਆਂ ਨੂੰ ਸੈਂਟੈਂਸ ਕੀਤਾ ਸੀ, ਤੇ ਇਸ ਟਾਈਮ ਉਹ ਜਿਹੜੇ ਜੇਲ੍ਹ ਦੇ ਵਿੱਚ ਹੈਗੇ ਆ। ਪਰ ਗੱਲ ਇਹ ਆ ਨਾਈਫ ਕ੍ਰਾਈਮ ਦੇ ਬਾਰੇ ਗੱਲ ਕਰਨਾ, ਅੱਜ ਆਪਾਂ ਇਸ ਸ਼ੋਅ ਵਿੱਚ ਉਸ ਪਰਿਵਾਰ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਤੋਂ ਉਹਨਾਂ ਦਾ ਮੁੰਡਾ ਉਹਨਾਂ ਲਈ ਕੀ ਸੀ, ਉਹਨਾਂ ਦੇ ਮੁੰਡੇ ਦੇ ਕੀ ਐਂਬੀਸ਼ਨ ਸੀ ਲਾਈਫ ਦੇ ਵਿੱਚ। ਕਿਉਂਕਿ ਜੇ ਆਪਾਂ ਉਸ ਮੁੰਡੇ ਬਾਰੇ ਗੱਲਬਾਤ ਕਰੀਏ, 16 ਸਾਲਾਂ ਦਾ ਮੁੰਡਾ ਸੀ, ਕੀ ਉਹਦਾ ਕਸੂਰ ਸੀ, ਪੂਰੀ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰ ਦੇ ਨਾਲ। ਤੇ ਇੱਥੇ ਜ਼ਰੂਰ ਮੈਂ ਬੇਨਤੀ ਕਰੂੰਗੀ ਕਿ ਇਹ ਜਿਹੜਾ ਸ਼ੋਅ ਆ, ਇਹ ਸ਼ੋਅ ਅਸੀਂ ਉਹਨਾਂ ਦੇ ਪਰਿਵਾਰ ਨਾਲ ਕਰ ਰਹੇ ਆ ਇੱਕ ਸੰਦੇਸ਼ ਸਾਰੇ ਦਰਸ਼ਕਾਂ ਨੂੰ ਦੇਣ ਲਈ, ਕਿਉਂਕਿ ਸਾਡੇ ਵੱਲੋਂ ਵੀ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਪੰਜਾਬੀ ਕਮਿਊਨਿਟੀ ਵੱਲੋਂ ਲਾਪਰਵਾਹੀ ਕੀਤੀ ਜਾ ਰਹੀ ਆ। ਕਿਉਂਕਿ ਅਸੀਂ ਨਾਈਫ ਕ੍ਰਾਈਮ ਬਾਰੇ ਬਹੁਤ ਜ਼ਿਆਦਾ ਘੱਟ ਬੋਲ ਰਹੇ ਆ, ਤੇ ਆਪਣੇ ਬੱਚਿਆਂ ਨੂੰ ਜਾਂ ਆਪਣੇ ਪਰਿਵਾਰਾਂ ਵਿੱਚ ਇਹ ਜਿਹੜੀ ਨੌਲੇਜ ਆ ਆਪਾਂ ਘੱਟ ਸ਼ੇਅਰ ਕਰ ਰਹੇ। ਸੋ ਪਹਿਲਾਂ ਆਪਾਂ ਸਵਾਗਤ ਕਰਦੇ ਆ ਰੋਨਨ ਕੰਡੇ ਦੀ ਫੈਮਿਲੀ ਦਾ। ਜੇ ਆਪਾਂ ਪਹਿਲਾਂ ਗੱਲਬਾਤ ਕਰੀਏ, ਉਹਨਾਂ ਦੀ ਮਾਤਾ ਜੀ ਆ ਇਸ ਸ਼ੋਅ ਦੇ ਵਿੱਚ, ਨਾਲੇ ਉਹਨਾਂ ਦੀ ਸਿਸਟਰ ਆ, ਉਹਨਾਂ ਦੀ ਮਾਤਾ ਜੀ ਨਾਲੇ ਸਿਸਟਰ ਦਾ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਰੋਨਨ ਦੇ ਮਾਤਾ ਜੀ, ਸੋ ਮੈਂ ਚਾਹੂੰਗੀ ਕਿ ਜੇ ਤੁਸੀਂ ਪਹਿਲਾਂ ਥੋੜਾ ਤੁਸੀਂ ਗੱਲਬਾਤ ਕਰ ਸਕਦੇ ਰੋਨਨ ਬਾਰੇ, ਤੁਹਾਡਾ ਉਹਨਾਂ ਦੇ ਨਾਲ ਕਿੱਦਾਂ ਦਾ ਰਿਸ਼ਤਾ ਸੀ, ਉਹ ਤੁਹਾਡੇ ਲਈ ਕੀ ਸੀ? ਰੋਨਨ ਮੇਰਾ ਸਭ ਕੁਝ ਸੀ, ਨਹੀਂ ਹੈਗਾ ਆ, ਉਹ ਅੱਜ ਵੀ ਮੇਰਾ ਸਭ ਕੁਝ ਹੈਗਾ ਆ। ਉਹਨੇ ਮੈਨੂੰ, ਬੱਚੇ ਨੇ ਕਦੀ ਕੋਈ ਤਕਲੀਫ ਨਹੀਂ ਦਿੱਤੀ। ਉਹਨੇ ਮੇਰੀ ਹਰ ਗੱਲ ਮੰਨੀ ਅੱਜ ਤੱਕ। ਆਪਣੀ ਪੜ੍ਹਾਈਆਂ 'ਚ ਬਹੁਤ ਇੰਟੈਲੀਜੈਂਟ ਸੀ, ਆਪਣੇ ਬਿਹੇਵੀਅਰ 'ਚ ਰਿਸਪੈਕਟਫੁਲ ਸੀ ਸਾਰਿਆਂ ਨੂੰ। ਕੋਈ ਵੱਡਾ ਆਇਆ ਗਿਆ ਸਾਰਿਆਂ ਨੂੰ ਰਿਸਪੈਕਟਫੁਲ ਹੋਣਾ। ਆਪਣੇ ਸਕੂਲ 'ਚ ਬਹੁਤ ਉਹਨੇ ਸਾਰੇ ਬੱਚਿਆਂ ਨੂੰ ਹਸਾ ਕੇ ਰੱਖਣਾ। ਆਪਣੀ ਮਾਂ ਦੀ ਮੇਰੀ ਉਹਨੇ ਬਹੁਤ ਸੇਵਾ ਕੀਤੀ ਹੈ ਸ਼ੁਰੂ ਤੋਂ ਹੀ। ਉਹ ਇੰਡੀਪੈਂਡੈਂਟ ਸੀਗਾ, ਤਾਂ ਉਹ ਕੈਰਿਜ਼ਮੈਟਿਕ ਬੱਚਾ ਸੀ, ਬਹੁਤ ਹੀ ਪਿਆਰਾ ਬੱਚਾ। ਉਹਨੇ ਮੈਨੂੰ ਜਿੰਨੀ ਖੁਸ਼ੀਆਂ ਦਿੱਤੀ ਆਪਣੀ ਛੋਟੀ ਉਮਰ 'ਚ, ਉਹ ਮੈਂ ਹੀ ਜਾਣਦੀ ਹਾਂ ਬਸ। ਅਸੀਂ ਕਦੀ ਵੀ ਸੈਪਰੇਟ ਨਹੀਂ ਹੋਏ, ਮੈਂ ਤਾਂ ਰੋਨਨ। ਅਸੀਂ ਜਿੱਦਾਂ 16 ਸਾਲ ਮੈਂ ਉਹਨੂੰ ਬਹੁਤ ਪਿਆਰ ਨਾਲ ਪਾਲਿਆ, ਉਹਨੂੰ ਬਚਪਨ ਤੋਂ ਹੀ ਮੈਂ ਆਪਣੇ ਬੱਚਿਆਂ ਨੂੰ ਮੋਰਲਸ ਦਿੱਤੇ, ਵੈਲਿਊਜ਼ ਦਿੱਤੇ ਕਿ ਕਿਸੇ ਨਾਲ ਕਿੱਦਾਂ ਗੱਲਬਾਤ ਕਰਨੀ। ਉਹਨਾਂ ਨੇ ਹਮੇਸ਼ਾ ਮੇਰੀ ਰਿਸਪੈਕਟ ਕੀਤੀ ਆ। ਮੇਰੇ ਘਰ 'ਚ ਹੱਥ ਬਟਾਉਂਦਾ ਸੀ, ਕੰਮ ਕਾਜ ਕਰਾਉਂਦਾ ਸੀ। ਇੱਦਾਂ ਨਹੀਂ ਕਿ ਮੈਂ ਮੁੰਡਾ ਆ ਤਾਂ ਮੈਂ ਕੰਮ ਨਹੀਂ ਕਰਨਾ, ਉਹਨੇ ਫਿਰ ਵੀ ਉਹ ਕੰਮ ਕਾਜ ਕਰਦਾ ਹੁੰਦਾ ਸੀ। ਤਾਂ ਆਪਣੀ ਭੈਣ ਦੀ ਪੂਰੀ ਉਹਨੇ ਦੇਵ ਲਾਈਕ ਸੋਲਮੇਟ ਸੀਗੇ, ਜਿੱਦਾਂ ਬਹੁਤ ਹੀ ਪਿਆਰ ਸੀ ਦੋਨਾਂ ਭੈਣ ਭਰਾਵਾਂ ਦਾ। ਬਹੁਤ ਹੀ ਸਾਡਾ ਘਰ ਖੁਸ਼ੀਆਂ ਨਾਲ ਭਰਿਆ ਹੋਇਆ ਸੀ। ਅੱਜ ਉਹ ਖੁਸ਼ੀ ਕਿਤੇ ਨਹੀਂ ਦਿਸਦੀ, ਪਰ
मैं एक हैप्पी मामा, प्राउड मामा रोनन कैंडा दी। ਡੈਫੀਨਿਟਲੀ ਇਹ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਵੀ ਕੋਈ ਜਦੋਂ ਵੀ ਇੱਕ ਮਾਂ ਦਾ ਜਿਹੜਾ ਚਾਈਲਡ ਹੁੰਦਾ, ਜਦੋਂ ਉਹਨਾਂ ਤੋਂ ਉਹਨਾਂ ਨੂੰ ਖੁਸ਼ੀ ਮਿਲਦੀ ਆ, ਕੋਈ ਦੁੱਖ ਤਕਲੀਫ ਨਹੀਂ ਹੁੰਦਾ, ਮੈਂ ਇਹ ਕਹੂੰਗੀ ਕਿ ਸਭ ਤੋਂ ਵੱਡੀ ਅਚੀਵਮੈਂਟ ਆ। ਤੇ Nikita, I want to know from you, how was your relationship with him? My relationship with Ronan was amazing. You know, he was literally like we had, you know, a best friend kind of relationship, you know, and a brother and sister kind of relationship. He was like he was just like the brother of anyone, you know, anybody would be Yeah, proud to have a brother like that. The way he carried himself in public, the way he was at home, you know, he was just perfect. Never got into drugs, violence, anything like that. He was so unique, like the way he was so yeah. like not like other 16-year-olds. He was so different, He would and make he us was just laugh. the Did he ever best. used to argue? Did he ever used to argue with you, Nikita? Every brother, Oh every yeah, sibling at of some point course. argue. Of Yes, course, Yeah, we used to argue. We they used to did argue, argue. of course. But They I think all did. the arguments would just like end up with either probably me apologizing to him because I don't want him to be mad at me. or did And did you know mom always what? tell you to apologize? Yeah, if they argue and I get in between both of them, I am like 5'2", and Ronan was 5'9", and she's 5'8". I'm the tiny woman in between them, but I have so much power, and these kids gave me so much respect. They would Yeah. not argue with me. Yeah, definitely. ਪੂਜਾ ਜੀ, because I know ਜਿਹੜੀ ਰੋਨਨ ਦੀ ਮੰਮੀ ਆ, ਤੁਹਾਡਾ ਨਾਂ ਪੂਜਾ ਆ। ਇੱਥੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿਹੜਾ ਰੋਨਨ ਦਾ ਜਿਹੜਾ ਰਿਸ਼ਤਾ ਸੀ ਪਰਿਵਾਰ ਦੇ ਨਾਲ, ਸਿਰਫ ਤੁਹਾਡੇ ਨਾਲ ਨਹੀਂ, ਪਰ ਜਿਹੜਾ ਤੁਹਾਡਾ ਐਕਸਟਰਨਲ ਪਰਿਵਾਰ ਆ, ਉਹਨਾਂ ਦਾ ਕਿੱਦਾਂ ਦਾ ਰਿਲੇਸ਼ਨਸ਼ਿਪ ਹੁੰਦਾ ਸੀ? ਕਿਉਂਕਿ ਜੇ ਆਪਾਂ ਗੱਲ ਕਰੀਏ ਹੁਣ ਅੱਜ ਦੇ ਟਾਈਮ ਵਿੱਚ, ਕਈ ਆਪਾਂ ਜਿਹੜੇ ਲਾਈਕ ਯੰਗਸਟਰ ਜਿਹੜੇ ਆਪਾਂ ਹੈਗੇ ਆ, ਆਪਾਂ ਕਹਿੰਦੇ ਹੁੰਦੇ ਅਸੀਂ ਫਲਾਣੇ ਰਿਸ਼ਤੇਦਾਰ ਦੇ ਨਹੀਂ ਜਾਣਾ, ਜਾਂ ਓ ਮਾਈ ਗॉड ਇਟਸ ਟੂ ਮਚ ਐਫਰਟ। ਉਹ ਆਪਣੀ ਪਰਿਵਾਰ ਦੇ ਨਾਲ ਉਹ ਕਿੱਦਾਂ ਦਾ ਸੀ? ਰੋਨਨ ਆਪਣੀ ਨਾਨੀ ਨਾਲ ਇੰਨਾ ਪਿਆਰ ਕਰਦਾ। ਮੇਰੀ ਮਮ ਜਦ ਮੇਰੇ ਕੋਲ ਆ ਕੇ ਰਹਿੰਦੇ ਹੁੰਦੇ ਸੀ, ਉਹਨੇ ਮੇਕ ਸ਼ੋਰ ਕਰਨਾ ਕਿ ਜਦ ਮੰਮੀ ਪੌੜੀਆਂ ਚੜ੍ਹਦੇ ਹੁੰਦੇ ਸੀਗੇ, ਕਿਉਂਕਿ ਓਲਡ ਏਜ ਹੈਗੀ ਆ, ਤਾਂ ਉਹ ਉਹਨਾਂ ਦੇ ਪਿੱਛੇ ਮੇਕ ਸ਼ੋਰ ਕਰਦਾ ਸੀ ਕਿ ਪਿੱਛੇ ਰਵੇ, ਕਿ ਨਾਨੀ ਕਿਤੇ ਡਿੱਗ ਨਾ ਜਾਵੇ। ਤਾਂ ਫਿਰ ਮੇਕ ਸ਼ੋਰ ਕਰਨਾ ਕਿ ਲਾਈਟ ਬੰਦ ਕਰਨੀ, ਪਾਣੀ ਰੱਖ ਕੇ ਆਉਣਾ ਐਵਰੀ ਟਾਈਮ। ਮੈਨੂੰ ਕੋਈ ਤਕਲੀਫ ਨਹੀਂ ਸੀਗੀ ਕਿ ਮੇਰੇ ਬੱਚੇ ਮੇਰੀ ਮਾਂ ਦੀ ਦੇਖਭਾਲ ਕਰਦੇ ਆ। ਮੇਰੀ ਤਾਂ ਬੈਜਾ ਸੀਗੀ ਕਿ ਮੇਰੇ ਬੱਚੇ ਵੀ ਇੰਨੇ ਪਿਆਰੇ ਆ। ਉਹਦੇ ਆਪਣੇ ਕਜ਼ਨਸ ਨਾਲ, ਸ਼ਿਲਪਾ ਨਾਲ, ਰੀਆ, ਈਸ਼ਾ ਨਾਲ, ਸਿਮਰਨ ਨਾਲ ਬਹੁਤ ਹੀ ਪਿਆਰ ਸੀ ਉਦੋਂ। ਸਾਰੇ ਕਜ਼ਨਸ ਨਾਲ ਆਪਣਾ ਬਣਾ ਕੇ, ਕਿਉਂਕਿ ਇੱਕੋ ਭਰਾ ਸੀ ਸਾਰੇ ਭੈਣਾਂ ਦਾ। ਹਾਂ, ਹੀ ਵਾਜ਼ ਦਾ ਓਨਲੀ ਬ੍ਰਦਰ, ਐਂਡ ਉਹਨਾਂ ਨੇ ਬਹੁਤ ਪਿਆਰ ਨਾਲ ਬਣਾ ਕੇ ਰੱਖੀ ਹੋਈ ਸੀ। ਅਸੀਂ ਮੰਦਰ ਜਾਂਦੇ ਹੁੰਦੇ ਸੀ ਐਵਰੀ ਮੰਥ। ਉਹਨੇ ਮੰਦਰ ਵੀ ਬੜੇ ਖੁਸ਼ ਹੋ ਕੇ ਜਾਣਾ। ਉਹਨੇ ਫੈਮਿਲੀ ਫਰੈਂਡਸ ਦੇ ਕਦੀ ਵੈਡਿੰਗਸ ਵਗੈਰਾ ਹੋਣੀ ਤਾਂ ਉੱਥੇ ਥੋੜਾ ਜਿਹਾ ਸ਼ਾਈ ਹੋ ਜਾਂਦਾ ਸੀ। ਇੱਦਾਂ ਨਹੀਂ ਕਹੂੰਗੀ ਕਿ ਹਾਂਜੀ, ਸ਼ਾਇਦ yeah. he was a little bit shy there, but he did attend the weddings with me. He made me so proud. He stood by his mom. ਮਾਂ ਦੇ ਨਾਲ ਕੰਧੇ ਦੇ ਨਾਲ ਕੰਧਾ ਲਾ ਕੇ ਖੜਾ ਸੀ। ਮਾਂ, ਮੈਂ ਤੇਰੇ ਨਾਲ ਆ। I know it's really, yeah, ਉਹਦੇ ਡੈਡ ਨਾਲ ਵੀ ਉਹਦਾ ਬਹੁਤ ਪਿਆਰ ਸੀ, ਬਹੁਤ yeah, ਪਿਆਰ ਸੀ। ਉਹ ਸਾਰੀ ਫੈਮਿਲੀ ਦਾ ਗਲੂ ਸੀਗਾ। ਜਦੋਂ ਉਹਨੇ ਨਾ ਸਾਨੂੰ ਸਾਰਿਆਂ ਨੂੰ ਉਹਦੀ ਪ੍ਰੈਜ਼ੈਂਸ ਨੇ ਸਾਂਭ ਕੇ ਰੱਖਿਆ ਹੋਇਆ ਸੀ। ਬਿਕੋਜ਼ ਆਫ ਰੋਨਨ ਅਸੀਂ ਸਾਰੇ ਇਕੱਠੇ ਖੁਸ਼ ਸੀਗੇ। yeah. If we talk about Ronan, ਉਹਦੇ ਲਾਈਫ ਦੇ ਵਿੱਚ what was his future plans? Like ਉਹਦੇ ਕੋਈ ambition ਸੀ, ਪੜ੍ਹਨਾ ਚਾਹੁੰਦਾ ਸੀ, ਕੁਛ ਬਣਨਾ ਚਾਹੁੰਦੇ ਸੀ? ਉਹ ਆਪਣੀ ਲਾਈਫ ਬਾਰੇ ਉਹ ਕੀ ਸੋਚਦਾ ਸੀ? ਜਦੋਂ ਛੋਟਾ ਬੱਚਾ ਸੀ, ਉਹ ਬਣਨਾ ਚਾਹੁੰਦਾ ਸੀ ਆਰਟਿਸਟ। ਉਹਨੂੰ Yeah, ਬਹੁਤ ਸ਼ੌਕ ਸੀਗਾ ਡਰਾਇੰਗਸ ਦਾ, ਉਹਨੂੰ ਬਹੁਤ ਸ਼ੌਕ ਸੀ ਸਕੈਚਿੰਗ ਦਾ। ਹੀ ਯੂਜ਼ਡ ਟੂ ਮੇਕ ਕੀ ਬਣਾਉਂਦਾ ਹੁੰਦਾ ਸੀ, ਲੈਗੋਸ ਬਣਾਉਂਦਾ ਹੁੰਦਾ ਸੀ। ਉਹਨੂੰ ਲੈਗੋ ਪੀਸ ਉਹਨੂੰ ਲਿਆ ਦੋ, ਕੋਈ 1000 ਵਾਲੀ ਵੀ, ਉਹਨੇ 2 ਘੰਟੇ ਬੈਠੇ ਰਹਿਣਾ ਟੇਬਲ ਦੇ ਉੱਤੇ ਬਣਾਈ ਜਾਣਾ ਉਹਨਾਂ ਨੂੰ। ਬਸ ਉਸੇ ਟਾਈਮ ਉਹਨੂੰ ਲੈਗੋਸ ਲਿਆ ਦੋ। ਐਂਡ ਵੱਡਾ ਹੋਇਆ ਤਾਂ ਵੈਨ ਹੀ ਵਾਜ਼ ਡੂਇੰਗ ਹਿਸ GCSE, ਫਿਰ ਉਹਨੇ ਲਾਇਰ ਬਣਨਾ ਚਾਹੁੰਦਾ ਸੀ ਉਹ, ਕਿਉਂਕਿ ਉਹਨੂੰ ਬਹੁਤ ਉਹ 'ਚ ਪੈਸ਼ਨ ਸੀਗਾ। ਬੱਚੀ ਵਾਜ਼ ਵੈਰੀ ਪੈਸ਼ਨੇਟ। ਉਹ 'ਚ ਪੈਸ਼ਨ ਸੀਗਾ ਕਿ ਮੈਂ ਕੁਛ ਵੱਡਾ ਬਣਨਾ ਚਾਹੁੰਦਾ, ਕਿ ਕੁਛ ਚੰਗਾ ਕਰਨਾ ਚਾਹੁੰਦਾ ਦੁਨੀਆ ਲਈ। ਤਾਂ ਉਹ ਮੌਕਾ ਨਹੀਂ ਮਿਲਿਆ ਉਹਨੂੰ। yeah.
ਇਟਸ ਰੀਲੀ ਹਾਰਡ। ਇੱਥੇ ਮੈਂ ਤੁਹਾਨੂੰ ਪੁੱਛਾਂ, ਇੱਥੇ ਮੈਂ ਗੱਲ ਕਰ ਹੁਣ ਜੋ ਉਸ ਦਿਨ ਜੋ ਹੋਇਆ ਸੀ ਉੱਤੇ ਮੈਂ ਗੱਲ ਕਰਨਾ ਚਾਹੁੰਦੀ, ਪਰ ਜਿਹੜੇ ਇਹ ਸਵਾਲ ਹੈ ਤੁਸੀਂ ਇਹ ਜਿਹੜੇ ਜਵਾਬ ਆਪਣੇ ਟਾਈਮ ਵਿੱਚ ਦਿਓ, ਕਿਉਂਕਿ ਅਫਕੋਰਸ ਮੈਨੂੰ ਪਤਾ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਇਮੋਸ਼ਨਲ ਆ ਹਰ ਚੀਜ਼ ਨੂੰ ਰਿਪੀਟ ਕਰਕੇ ਗੱਲਬਾਤ ਕਰਨੀ, ਪਰ ਅਸੀਂ ਵੀ ਇੱਕ ਕਾਰਨ ਕਰ ਰਹੇ ਹਾਂ ਤਾਂ ਕਿ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚੇ ਤਾਂ ਕਿ ਅਸੀਂ ਇਸ ਸ਼ੋਅ ਵਿੱਚ ਕੋਈ ਚੰਗਾ ਸੰਦੇਸ਼ ਆਪਾਂ ਭੇਜੀਏ ਲੋਕਾਂ ਲਈ। ਸੋ ਇੱਥੇ ਮੈਂ ਤੁਹਾਨੂੰ ਪੁੱਛਾਂਗੀ ਕਿ 29 ਜੂਨ ਨੂੰ ਜਦੋਂ ਇਹ ਬਹੁਤ ਜ਼ਿਆਦਾ ਮਾੜਾ ਘਟਨਾ ਹੋਇਆ, ਉਹ ਦਿਨ ਤੁਸੀਂ ਲਾਸਟ ਟਾਈਮ ਉਹਨੂੰ ਕਦੋਂ ਮਿਲੇ ਸੀ? ਮੈਂ ਕੰਮ ਤੋਂ ਨਿਕਲੀ ਸੀਗੀ ਕੋਈ 4 ਵਜੇ। ਹਾਂਜੀ। ਤਾਂ ਰੋਨਨ ਦੇ ਡੈਡੀ ਮੈਨੂੰ ਚੱਕਣ ਆਏ ਸੀਗੇ ਕੰਮ ਤੋਂ। ਤਾਂ ਆਉਂਦੇ ਵੇਲੇ ਆਉਂਦੇ 4:30 ਵੱਜ ਗਏ। ਤਾਂ ਉਹ ਪਹਿਲਾਂ ਹੀ ਉਹਨੇ ਮੈਨੂੰ 2 ਦਿਨ ਪਹਿਲਾਂ ਹੀ ਪੁੱਛ ਲਿਆ ਸੀ, ਮਮ ਮੈਂ ਸਨੂਕਰ ਜਾਣਾ ਆਪਣੇ ਫਰੈਂਡਾਂ ਨਾਲ, ਆਰ ਯੂ ਓਕੇ ਵਿਦ ਇਟ? ਮੈਂ ਕਿਹਾ ਨਹੀਂ, ਤੂੰ ਹਲੇ 16 ਸਾਲ ਦਾ ਆਇਆ, ਤੂੰ ਕਿੱਦਾਂ ਸਨੂਕਰ ਜਾ ਸਕਦਾ? ਕਹਿੰਦਾ ਮਮ ਮੈਂ ਪਹਿਲੀ ਵਾਰੀ ਮੰਗਿਆ ਕੁਛ, ਮੈਂ ਪਹਿਲੀ ਵਾਰ ਹੀ ਮੰਗਿਆ ਕੁਛ, ਮੈਨੂੰ ਜਾਣ ਦੋ। ਤੂੰ ਹਮੇਸ਼ਾ ਮੈਨੂੰ ਕਹਿੰਦੀ ਹੈ ਨਾ, ਮੈਨੂੰ ਹਮੇਸ਼ਾ ਕਹਿੰਦੀ ਹੈ ਕਿ ਨੋ ਨੋ। ਮੈਂ ਕਿਹਾ ਠੀਕ ਹੈ, ਤੂੰ ਜਾਣਾ ਚਾਹੁੰਦਾ ਪੁੱਤ, ਤੇਰੇ ਤੂੰ ਐਗਜ਼ਾਮਸ ਕਰ ਲਏ ਆਪਣੇ GCSE ਦੇ, you can go but you have to promise that you'll behave yourself। ਤੂੰ ਆਪਣੀ ਹੱਦ ਨਹੀਂ ਪਾਰ ਕਰਨੀ ਕੋਈ ਵੀ, ਉੱਥੇ ਗੁੱਡ ਬੋਏ ਬਣ ਕੇ ਖੇਲਣਾ ਆ ਤਾਂ ਗੁੱਡ ਬੋਏ ਬਣ ਕੇ ਆ ਜਾਣਾ। ਤਾਂ ਉਹ ਕਹਿੰਦਾ ਮਮ ਮੈਂ ਤਾਂ ਗੁੱਡ ਬੋਏ ਹਾਂ। ਮੈਂ ਕਿਹਾ ਹਾਂ। ਫਿਰ ਔਨ ਦੈਟ ਡੇ ਜਿਸ ਦਿਨ ਸਨੂਕਰ ਸੀ ਵੈਨਸਡੇ, 4 ਵਜੇ ਤੋਂ 8 ਵਜੇ ਇਹਨਾਂ ਨੇ ਖੇਲਣਾ ਸੀ ਸਾਰਿਆਂ ਨੇ, 4:30 ਵਜੇ ਤੱਕ। ਤੋਂ ਪਹਿਲਾਂ ਹੀ ਖੜਾ ਸੀ ਡੋਰ ਦੇ ਬਾਹਰ ਰੋਨਨ, ਕਿਉਂਕਿ ਲੇਟ ਹੋ ਗਿਆ ਸੀ, ਕਿਉਂਕਿ ਇਹਦੇ ਡੈਡ ਮੈਨੂੰ ਚੱਕਣ ਆ ਗਏ ਸੀ। ਤਾਂ ਰੋਨਨ ਦੇ ਡੈਡ ਨੇ ਰੋਨਨ ਨੂੰ ਛੱਡਣ ਜਾਣਾ ਸੀ, ਤਾਂ ਰੋਨਨ ਨੂੰ ਹੀ ਉਹ ਚੱਕਦੇ ਹੁੰਦੇ। ਫਿਰ ਉਸ ਦਿਨ ਮੈਂ ਗੱਡੀ ਤੋਂ ਨਿਕਲਦੀ ਸੀਗੀ, ਮੈਂ ਉਹਨੂੰ ਚੀਕ ਤੇ ਨਾ ਕਿਸ ਕੀਤਾ ਕਿ ਰੋਨਨ ਤੂੰ ਬਹੁਤ ਸੋਹਣਾ ਲੱਗਦਾ ਅੱਜ। ਮੈਂ ਉਹਨੂੰ ਬਾਏ ਕੀਤੀ ਸੀ। ਤਾਂ ਮੈਂ ਉਹਨੂੰ ਬਾਏ ਕੀਤੀ ਸੀ, ਮੈਂ ਕਿਹਾ ਪੁੱਤ ਤੂੰ ਬਹੁਤ ਸੋਹਣਾ ਲੱਗਦਾ ਹੈ। ਕਹਿੰਦਾ ਥੈਂਕ ਯੂ ਮਮ। ਤਾਂ ਰੋਨਨ ਦਾ ਡੈਡ ਮੈਨੂੰ ਕਹਿੰਦਾ ਕਿ ਰੋਨਨ ਨੇ ਅੱਜ ਨਾ ਬਾਲ ਕਟਾਇਆ ਤੇਰੇ ਲਈ, ਕਿਉਂਕਿ ਉਸ ਦਿਨ ਉਹ ਬਾਲ ਕਟਾ ਕੇ ਨਾ ਮੈਨੂੰ ਸਰਪ੍ਰਾਈਜ਼ ਕਰਨਾ ਚਾਹੁੰਦਾ ਸੀ। ਤਾਂ ਮੈਂ ਕਿਹਾ ਬਹੁਤ ਅੱਛਾ ਲੱਗਦਾ ਪੁੱਤ। ਇੰਨਾ ਕਹਿ ਕੇ ਮੈਂ ਅੰਦਰ ਆ ਗਈ ਤਾਂ ਵੇਵ ਕੀਤੀ। ਬਸ ਉਹ ਲਾਸਟ ਟਾਈਮ ਮੈਂ ਆਪਣੇ ਬੱਚੇ ਨੂੰ ਦੇਖਿਆ ਸੀ 5 ਸੈਕਿੰਡ ਲਈ ਆਪਣੇ ਘਰ ਦੇ ਬਾਹਰ। ਤਾਂ ਮੈਂ ਉਸ ਦਿਨ ਸ਼ਾਮੀ ਹਫ਼ਤੇ 'ਚ ਇੱਕ ਵਾਰੀ ਮੈਡੀਟੇਸ਼ਨ ਕਰਨ ਜਾਂਦੀ ਹੁੰਦੀ ਹਾਂ। ਮੈਂ ਮੈਡੀਟੇਸ਼ਨ ਕਰਨ ਚੱਲ ਗਈ 6 ਵਜੇ। 8:30 ਵਜੇ ਜਿਹੜੀ ਮੈਡੀਟੇਸ਼ਨ ਕਲਾਸ ਸੀ ਨਾ, ਉਹਦੇ ਸਰਕਲ ਦੇ ਵਿੱਚ ਨਾ ਮੇਰੀ ਨੇਬਰ ਵੀ ਰਹਿੰਦੀ ਆ। ਹਾਂਜੀ। ਉਹਨੇ ਮੈਨੂੰ ਕਿਹਾ ਕਿ ਤੁਸੀਂ ਸਾਡੇ ਨਾ ਕੋਈ ਸਟੈਬਿੰਗ ਹੋਈ ਆ। ਉਹਦੇ ਭਰਾ ਨੇ ਉਹਨੂੰ ਟੈਕਸਟ ਭੇਜਿਆ, ਕਹਿੰਦੀ ਮੈਂ ਘਰ ਚੱਲ। ਮੈਂ ਕਿਹਾ ਆਪਣੀ ਫਰੈਂਡ ਨੂੰ, ਜਿਹੜੀ ਕਿ ਮੇਰੇ ਨਾਲ ਸੀ ਉਸ ਵੇਲੇ, ਮੈਂ ਕਿਹਾ ਹੁਣ ਮੈਂ ਵੀ ਘਰ ਜਾਣਾ ਆ। ਤਾਂ ਮੈਂ ਆਪਣੇ ਹਸਬੈਂਡ ਨੂੰ ਉਸ ਵੇਲੇ ਫੋਨ ਕੀਤਾ। ਮੈਂ ਕਿਹਾ ਕਿ ਉਹ ਤੁਸੀਂ ਬਾਹਰ ਕੁਛ ਹੋਇਆ ਆ, ਕਿਉਂਕਿ ਮੈਂ ਤਾਂ ਇਹ ਵੀ ਨਹੀਂ ਸੋਚਿਆ ਸੀਗਾ ਕਿ ਰੋਨਨ ਨਾ ਹੋਇਆ, ਕਿਉਂਕਿ ਰੋਨਨ ਤਾਂ ਘਰੋਂ ਬਾਹਰ ਨਿਕਲਦਾ ਹੀ ਨਹੀਂ। ਮੈਂ ਫਿਰ ਉਹਨੂੰ ਫੋਨ ਕੀਤਾ ਸ਼ੇਖਰ ਨੂੰ, ਮੈਂ ਕਿਹਾ ਕੁਝ ਬਾਹਰ ਹੋਇਆ ਆ? ਕਹਿੰਦਾ ਹਾਂ ਕੁਛ ਹੋਇਆ, ਬਹੁਤ ਪੁਲਿਸ ਆ, ਤਾਂ ਐਂਬੂਲੈਂਸ। ਉਹਨਾਂ ਨੂੰ ਪਤਾ ਹੀ ਨਹੀਂ ਸੀ, ਉਹ ਘਰ ਦੇ ਅੰਦਰ ਸੀ। ਤਾਂ ਮੈਂ ਕਿਹਾ ਬਾਹਰ ਜਾ ਕੇ ਦੇਖੋ, ਮੈਂ ਘਰ ਆ ਰਹੀ ਹਾਂ। ਕਹਿੰਦੇ ਰੋਨਨ ਬਾਹਰ ਗਿਆ। ਮੈਂ ਕਿਹਾ ਰੋਨਨ ਕਦੇ ਬਾਹਰ ਗਿਆ ਆ? ਉਹ ਤਾਂ ਸਨੂਕਰ ਖੇਲਣ ਗਿਆ ਸੀ। ਕਹਿੰਦਾ ਮੈਂ ਸਨੂਕਰ ਤੋਂ ਲੈ ਕੇ ਆ ਗਿਆ ਸੀ ਉਹਨੂੰ। ਉਹ ਕੀ ਕਰਨ? ਉਹ ਟੈਰਨ ਦੇ ਘਰ ਕੁਛ ਲੈਣ ਗਿਆ ਆ। ਕੀ ਲੈਣ ਗਿਆ ਸੀ? ਕੰਟਰੋਲਰ ਲੈਣ ਗਿਆ ਸੀ। ਫਿਰ ਉਹ ਜਿਹੜੀ ਗੱਲ ਹੋਈ, ਮੈਨੂੰ 5 ਮਿੰਟ ਬਾਅਦ ਫਿਰ ਇਹਨਾਂ ਦਾ ਫੋਨ ਆ ਗਿਆ, ਰੋਨਨ ਘਰ ਨਹੀਂ ਆਇਆ, ਉਹਨੂੰ ਫੋਨ ਕਰ। ਉਹ ਮੇਰਾ ਫੋਨ ਨਹੀਂ ਚੱਕ ਰਿਹਾ। ਮੈਂ ਫੋਨ ਕਰੀ ਜਾਵਾਂ, ਮੈਂ ਉਹਨੂੰ ਟੈਕਸਟ ਭੇਜਾਂ, ਮੈਂ ਉਹਨੂੰ ਫੋਨ 'ਚ ਮੈਸੇਜ ਛੱਡੀ ਜਾਵਾਂ ਕਿ ਰੋਨਨ ਹੁਣੇ ਦੇ ਹੁਣੇ ਫੋਨ ਚੱਕ ਲਾ ਪੁੱਤ। ਮੈਂ ਕਿਹਾ ਹੁਣੇ ਫੋਨ ਚੱਕ ਲਾ।
ਕਦੀ ਨਹੀਂ honestly ਉਹਨੇ ਕਦੀ ਏਦਾਂ ਨਹੀਂ ਕੀਤਾ ਕਿ ਫੋਨ ਨਾ ਚੱਕਿਆ ਹੋਵੇ ਐਨੀ ਉਹ ਹਮੇਸ਼ਾ ਰੱਖਦਾ ਸੀ ਉਹ ਹਮੇਸ਼ਾ ਰਿਪਲਾਈ ਕਰਦਾ ਸੀ ਹਮੇਸ਼ਾ ਉਸ ਦਿਨ ਨਹੀਂ ਕੀਤਾ ਉਹਨੇ ਐਂਡ ਫਿਰ ਕੀ ਹੋਇਆ ਫਿਰ ਮੇਰੀ ਫਰੈਂਡ ਮੇਰੇ ਨਾਲ ਗੱਡੀ 'ਚ ਮੈਂ ਉਹਦੀ ਗੱਡੀ 'ਚ ਬੈਠੀ ਮੈਂ ਆਪਣੀ ਰੋਡ ਤੇ ਪਹੁੰਚੀ ਤਾਂ ਮੈਂ ਪੁਲਿਸ ਨੂੰ ਬੈਕ ਕਰਦੀ ਸੀ ਕਿ ਮੈਨੂੰ ਦੇਖਣ ਦਿਓ ਮੇਰੇ ਪੁੱਤ ਨੂੰ ਉਹਨਾਂ ਨੇ ਟੇਪ ਲਾਈ ਹੋਈ ਸੀ ਉਹ ਕਹਿੰਦਾ ਨਹੀਂ we can't allow you ਕਿ ਮੇਰਾ ਪੁੱਤ ਆ ਉਹਨੇ ਨਹੀਂ ਦੇਖਣੀ ਸੀ anyways ਉਹ ਫਿਰ ਅੱਧੇ ਘੰਟੇ ਤੱਕ ਮੈਂ ਚੀਕਾਂ ਮਾਰਦੀ ਰਹੀ ਤਾਂ ਉਹਨਾਂ ਨੂੰ ਕਹਿੰਦੀ ਸੀ ਉੱਠ ਜਾ ਉਹ ਉੱਠਿਆ ਨਹੀਂ ਫਿਰ ਫਿਰ ਪੁਲਿਸ ਨੇ ਆ ਕੇ ਇਹਨਾਂ ਨੂੰ ਦੱਸਤਾ ਕਿ ਉਹ ਰੋਨਨ ਹੀ ਆ ਤਾਂ ਉਹਦਾ ਸੀ ਆਪਰੇਸ਼ਨ ਕਰਨ ਦੀ ਵੀ ਕੋਸ਼ਿਸ਼ ਕੀਤੀ ਉਹ ਨਹੀਂ ਬਚਿਆ ਬਸ Okay. Really, really, really unfortunate. Really, really bad. मैं कहूँगी Nikita, मैं ਤੁਹਾਨੂੰ ਪੁੱਛਣਾ ਚਾਹੁੰਦੀ ਆ if we talk about the case, so the court hearings that have happened, so can you tell me a bit about, if you could literally just summarize what happened in the court? So basically, when we went to the court, you know, the jury was sworn in on the first day, etc. You know, the four defendants, Prabjeet Vadesa, Sutman Shergill, Josiah Francis, and Joseph Whitaker were there, you know, in the defence place. And then, you know, first couple of weeks was the prosecution, so it was, you know, talking about what the case is against these horrible people. And then I think the next 2 weeks it was the defence. So all four of them, you know, took the stand. Vadesa, Shergill, Whitaker, and Francis all took the stand to give evidence, you know, basically to lie and whatnot. But you know, the jury convicted two of them because they could, you know, see through their lives. But unfortunately, they couldn't see through the other two people's lives, which we could as a family. But if they couldn't, then you know, we can't do anything about that. And then yeah, so it was a very painful process. You know, within that we had a lot of revelations. We Yeah. saw how how Miss Videsa was ordering all these knives into his house, and he had an obsession with them. We saw how, you know, Shergill was owed money by another person, and he Yeah. had told Videsa, knowing Videsa's got this problem with knives, he told Videsa, order those knives. I want to scare the intended target, Pavandeep, on Yeah. that day. And then, you know, it's so painful to know they were driving around our area looking Yeah. for someone else, and then they just went for my brother, seeing the back of his head, Yeah. essentially. So when this happened, so when of course they went after Ronan, did they know they were going after Ronan, or was it they were meant to go after someone else? No, they were meant to. They planned this whole attack for somebody else. They Yeah. planned this whole attack for another member of that friendship group that had gone to this snooker club as well. You Yeah. know, because Pavandeep and Sukman had some beef over money, and this beef had been going on. But you know what it is? These boys have this problem with their egos building, and so he thought, you know what, I'm gonna go and I'm gonna apparently scare Pavandeep to get the money back. But that was never the plan. The plan was to punish Pavandeep. And Yeah. when they saw Ronan, because Ronan went to Taran's house, Taran is Pavandeep's brother. So they Yeah. were waiting around Pavandeep's house, and when they saw Ronan come out, they must have thought, well, that's Pavandeep. And, you know, from their own admissions, Sutman Shergill and Prabjeet Videsa were on the stand talking about how great Ronan was, how innocent Ronan was, and how Sutman was saying that if it wasn't for Ronan, Sutman Shergill would have had no friends because Yeah. Ronan was so nice to him, and he introduced him to his friends back in year 7. And it's Yeah. so painful to hear that these people, you know, not our son helped him our Ronan and they helped took him. his life Yeah. Yeah. Definitely, and I totally understand how you guys are feeling at the moment. If we talk about this, okay, if we summarize what has happened, what do you think there's an issue with today's children? Do you think what from what you guys have had to go through, from what you guys have had to suffer, what do you think the issue is nowadays in today's society with our children? But
And do you think it's being dealt with, or do you think that something's not being done from family sides? Yeah, because I mean, when this first happened to Ronan, I think people were very quick to label that, oh, that other people. Sorry, Yeah, no, that's fine. Yeah, just it's yeah, not. that's It cool. could be, other Yeah, people in our community. It's not for people in our community because we don't do that. Or no, that's not true. I think what people don't realize is the youth today are getting into like gangs and drug circles and that lifestyle because they think that it's something cool. They think yeah, that if they have a phase of that, they're a bad man or something. Because of that yeah, bad man culture, essentially, we've lost our boy. Yeah. You yeah. know. Definitely, yeah. ਪੂਜਾ ਐਜ਼ ਇੱਕ ਮਾਂ ਹੋ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਫੈਮਿਲੀ ਨੂੰ? ਕੀ ਤੁਹਾਨੂੰ ਲੱਗਦਾ ਕਿ ਪਰਿਵਾਰਾਂ ਵੱਲੋਂ ਜ਼ਿਆਦਾ ਕੁਛ ਕੀਤਾ ਜਾ ਰਿਹਾ ਜਾਂ ਇਨਫ ਕੀਤਾ ਜਾ ਰਿਹਾ ਆ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਇੱਧਰਲੇ ਪਾਸਿਓਂ ਲੈ ਕੇ ਆਉਣ ਲਈ, ਚੰਗੇ ਪਾਸੇ ਲਾਉਣ ਲਈ? ਕੀ ਤੁਹਾਨੂੰ ਲੱਗਦਾ ਪਰਿਵਾਰ ਆਪਣੇ ਬੱਚਿਆਂ ਨੂੰ ਲਾ ਰਹੇ ਆ ਚੰਗੇ ਪਾਸੇ? ਪਰਿਵਾਰ, I think ਜਿਹੜੇ ਪਰਿਵਾਰ ਆ ਸਾਡੇ ਉਹੀ ਤਾਂ ਪ੍ਰੋਬਲਮ। I'm not saying ਸਾਰੇ ਪਰਿਵਾਰ ਪ੍ਰੋਬਲਮ 'ਚ like they all have got problems. No, they don't. Yeah. But I do think people are lacking with giving their children ਜਿਹੜੇ ਆਪਣੇ ਬੱਚਿਆਂ ਨੂੰ morals ਨਹੀਂ ਦਿੰਦੇ ਕਿ ਕਿੱਦਾਂ ਬੈਠਣਾ ਉੱਠਣਾ। ਸੋਚਦੇ ਆ ਮੁੰਡੇ ਆ ਤਾਂ ਇਹਨਾਂ ਤੋਂ ਕੰਮ ਨਹੀਂ ਕਰਾਉਣਾ। ਸੋਚਦੇ ਆ ਮੁੰਡਿਆਂ ਤਾਂ ਇਹਨਾਂ ਨੂੰ ਬੈਡ ਬਣਨਾ ਜ਼ਰੂਰੀ ਆ। ਤਾਂ ਆਈ ਥਿੰਕ ਜੇ ਸ਼ੁਰੂਆਤ ਹੁੰਦੀ ਆ ਜਿਹੜੀ ਇਹ ਫੈਮਲੀਜ਼ ਦੇ ਵਿੱਚ ਹੀ ਹੁੰਦੀ ਆ। ਜਿੱਦਾਂ ਹੁਣ ਮੈਂ ਕਹਿਣਾ ਨਹੀਂ ਚਾਹੁੰਦੀ ਇਹ ਗੱਲ, ਪਰ ਪ੍ਰਭਜੀਤ ਦੀ ਮਦਰ ਉਹਦੇ ਕੋਲ 26 to 27 ਸੂਟ ਸੀਗੇ। ਉਹ ਕਿੱਦਾਂ ਉਹਨੂੰ ਨਹੀਂ ਪਤਾ ਸੀ ਪ੍ਰਭਜੀਤ ਦੀ ਮਦਰ ਨੂੰ? ਕਿੱਦਾਂ ਨਹੀਂ ਪਤਾ ਸੀ? ਉਹਦੇ ਪੈਸਿਆਂ ਤੋਂ ਉਹ ਸੂਟਸ ਖਰੀਦ ਰਿਹਾ ਆ ਬੱਚਾ। ਉਹ ਮਾਂ ਨੇ ਕਿੱਦਾਂ ਨਹੀਂ ਦੇਖਿਆ ਆਪਣੇ ਬੱਚੇ ਨੂੰ ਕਿ ਤੂੰ ਕਰ ਕੀ ਰਿਹਾ ਆ? ਉਹਨੂੰ ਖੁਦ ਰਿਪੋਰਟ ਕਰਦੀ। ਜੇ ਇੰਨਾ ਹੀ ਉਹਨੂੰ ਸੀਗਾ ਅੱਜ ਮੈਂ ਵੀ ਰਿਪੋਰਟ ਕਰਦੀ ਉਹਨੂੰ, ਤਾਂ ਕੀ ਪਤਾ ਉਹ ਅੱਜ ਬੱਚਾ ਕਿਸੇ ਦਾ ਮਰਡਰ ਕੇਸ ਕਰਕੇ ਤਾਂ ਨਹੀਂ ਅੰਦਰ ਹੁੰਦਾ। ਫਿਰ ਦੂਜੀ ਗੱਲ ਹੋ ਗਈ ਹੁਣ ਜਿਹੜੀ ਦੂਜੀ ਫੈਮਿਲੀ ਸ਼ਰਕਿਲ ਦੀ ਫੈਮਿਲੀ ਆ ਉਹ sentencing then Sergil's mum was saying ਮੇਰਾ ਮੁੰਡਾ ਕੁਛ ਨਹੀਂ ਕੀਤਾ ਸੀ, ਉਹ ਖੜਾ ਸੀ ਉੱਥੇ। ਉਹ ਕਹਿੰਦੀ ਸੀਗੀ, ਉਹ ਖੜੀ ਸੀਗੀ ਕਹਿੰਦੀ ਕਿ ਮੇਰੇ ਮੁੰਡੇ ਨੇ ਕੁਛ ਨਹੀਂ ਕੀਤਾ। ਮੈਂ ਕਿਹਾ ਇਹਦੇ ਮੁੰਡੇ ਨੇ ਤਾਂ ਆਰਡਰ ਕੀਤੀਆਂ ਸੀਗੀਆਂ ਤਲਵਾਰਾਂ। ਕਿੰਨਾ ਤੁਸੀਂ ਆਪਣੇ ਬੱਚੇ ਦੀ ਗਲਤੀਆਂ ਛੁਪਾਉਂਦੇ ਆ ਤਾਂ ਪਰਿਵਾਰਾਂ ਦੇ ਵਿੱਚ ਹੀ ਪ੍ਰੋਬਲਮ ਹੋਈ। ਫਿਰ ਮੈਂ ਦੇਖ ਰਹੀ ਸੀਗੀ ਕਿ ਜਿਹੜੀ ਚੰਗੀ ਫੈਮਿਲੀ ਆ, ਜਿਹੜੀ ਮਾਂ ਨੇ ਇਕੱਲੀ ਨੇ ਬੱਚੇ ਪਾਲੇ ਆ, ਆਪਣੇ ਬੱਚੇ ਨੂੰ ਸਿਖਾਇਆ ਗਲਤ ਰਾਈਟ ਐਂਡ ਰੋਂਗ 'ਚ, ਉਹ ਮਾਂ ਅੱਜ ਸਫਰ ਕਰ ਰਹੀ ਆ। ਤਾਂ ਜਿਹੜੇ ਬੱਚੇ ਗਲਤ ਆ ਨਾ, ਉਹ ਆਪਣੇ ਮਾਂ ਪਿਓ ਦੀ ਗਲਤ ਤਰੀਕੇ ਨਾਲ ਪਾਲੇ ਹੋਏ ਆ। ਡੈਫੀਨਿਟਲੀ। ਇੱਥੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਕਿ ਆਨਲਾਈਨ ਤੁਸੀਂ ਇੱਕ ਪਟੀਸ਼ਨ ਸ਼ੁਰੂ ਕੀਤਾ ਆ। could you both talk about this petition and just tell us what is this petition, what is your aim from this petition, and what do you need people to do today? I can't hear you, sorry. Yeah, no, it's okay. I'll repeat the question again. So my question to you guys both, ਦੋਨਾਂ ਨੂੰ ਮੇਰਾ ਇਹ ਸਵਾਲ ਆ, ਜਿਹੜਾ ਤੁਸੀਂ ਇੱਕ ਪਟੀਸ਼ਨ ਸ਼ੁਰੂ ਕੀਤਾ ਆ ਉਸ ਬਾਰੇ ਤੁਸੀਂ ਥੋੜਾ ਦੱਸ ਸਕਦੇ? Can you tell us a bit about the petition, why you guys have started it, what is it, and how do you need people to help you? So basically, the day of my murder, Prabjit Videsa had ordered these twin ninja swords, and a jungle machete, in which he used then to go and murder my brother. Now, when he ordered these from DNA Leisure, he literally went into the post office, and even though these were swords which you should be over 18 to get, and these were on his mother's name, so bearing in mind it's not even the name on the parcel, he's gone and he's just collected them like it's nothing. And can you imagine if he had been stopped that day? Maybe that could have, that could have changed the whole course of the day. Was there some sort of questioning? Who are you? Show us your ID or No, something none like of that. Nothing like that. And so
basically what we want to petition for is, first of all, we want to stop the sale of these swords, zombie knives, and all sorts of horrible blades that have been used to murder people online. We want them to stop because we don't think there's any reason for them to be, in our streets if they're going to be used to murder people. And if I understand that, there's an argument, oh well, kitchen knives and stuff like that, but what people don't understand is that knife penetrated Ronan, 20 centimeters deep in his heart. Now, if they had used another knife, there might have been like a smaller one. Maybe there'd been a high rate of survival. And I think this is the first step to kind of stopping knife crime and bringing down, the statistics. But the problem is, I'm still shocked that these kind of knives are so readily available online to buy. So why do we need knives? we don't. ਇੰਨੇ ਵੱਡੀ ਮਸ਼ੈਟੀਜ਼ ਜਦ ਕੋਰਟ 'ਚ ਸਾਨੂੰ ਦਿਖਾਈਆਂ ਸੀ, ਇੰਨੀ ਵੱਡੀਆਂ ਸੋਰਡਸ, ਮੇਰਾ ਹੱਥ ਤੋਂ ਵੀ ਵੱਡਾ ਨਾਈਫ ਸੀਗੇ, ਮਸ਼ੈਟੀ ਸੀਗੀਆਂ, ਇੰਨੇ ਵੱਡੇ ਸੀਗੇ ਕਿ ਮੈਂ ਤਾਂ ਦੇਖ ਕੇ ਹੈਰਾਨ ਸੀ, ਇਹ ਬੱਚਾ ਘਰ ਇਦਾਂ ਦੀ ਚੀਜ਼ਾਂ ਰੱਖਦਾ ਤਾਂ ਮਾਂ ਨੂੰ ਨਹੀਂ ਪਤਾ, but why do we need them in the house? ਉਹਨਾਂ ਨੇ how DNA laser didn't clock in ਕਿ ਇੱਕ ਘਰ 'ਚ ਉਹਨਾਂ ਨੇ 27 knives and sword ਭੇਜੀਆਂ ਆ. So it's very important to get rid of them online. ਜੇ ਅਸੀਂ online ਰੱਖੋਗੇ, ਇਹ ਬੱਚੇ ਕੋਈ ਨਾ ਕੋਈ ਤਰੀਕਾ ਲੈ ਕੇ ਢੂੰਡੀ ਜਾਓਗੇ. So we need to stop the sale of swords, machetes, the zombie knives. There is no need of these things in our society. ਸਾਡੀ society ਦੇ ਵਿੱਚ ਇਹਨਾਂ ਦੀ ਕੋਈ ਜਗ੍ਹਾ ਨਹੀਂ ਆ. ਜੇ ਅਸੀਂ ਇਹ ਕੱਟ ਡਾਊਨ ਕਰ ਦੋਗੇ, ਇਹ ਬੱਚੇ ਕਿਤੋਂ ਲੈ ਨਹੀਂ ਸਕਦੇ, ਤਾਂ then it will make a better world for coming future children. ਉਹਨਾਂ ਲਈ ਕਰਦੀ ਹਾਂ ਮੈਂ, ਪੜ੍ਹੇ ਲਈ ਨਹੀਂ, ਮੇਰਾ ਤਾਂ ਨੁਕਸਾਨ ਹੋ ਕੇ ਆਇਆ. ਮੈਂ ਕਰਦੀ ਹਾਂ ਕਿ ਕੋਈ ਹੋਰ ਰੋਣ ਨਾ ਜਾਵੇ, ਕੋਈ ਹੋਰ ਮਾਂ ਮੇਰੇ ਮੰਗਰ ਦਿਨ ਰਾਤ ਨਾ ਰੋਵੇ. ਬਸ ਮੈਂ ਇਹ ਚਾਹੁੰਦੀ ਕਿ ਮੈਂ ਨਹੀਂ ਦੇਖ ਸਕਦੀ ਕਿਸੇ ਹੋਰ ਬੱਚੇ ਨੂੰ ਤਾਂ ਜਾਂਦੇ ਨੂੰ. And the reason I'm writing to the Prime Minister is because, look, this has happened to Ronan, and this guy is supposed to be there, like, essentially keeping the people safe. And I think this is the first step to, to help the Prime Minister and help, the society in getting rid of these weapons. ਪਰ Prime Minister ਨੂੰ ਪਤਾ ਹੀ ਆ ਕਿ ਕਿੰਨੀ ਵੱਡੀ ਪ੍ਰੋਬਲਮ ਹੋਈ ਜਾਂਦੀ UK 'ਚ. So maybe we should meet him. ਉਹਦੇ ਨਾਲ ਗੱਲ ਕਰਨੀ ਚਾਹੀਦੀ ਆ ਸਾਨੂੰ ਕਿ ਇਸ society ਦੇ ਵਿੱਚ ਕੀ ਹੋ ਰਿਹਾ ਆ, and we need to highlight this problem to him. ਸਾਨੂੰ ਉਹਨੂੰ ਦੱਸਣੀ ਆ ਤਾਂ ਕਿ ਜਿਹੜੇ ਬੰਦੇ ਦੇ ਵਿੱਚ ਪਾਵਰ ਹੈਗੀ ਆ ਇਹ ਘਟਾਉਣ ਦੀ, ਉਹ Prime Minister ਆ, ਰਿਸ਼ੀ ਸੁਨਕ. So I want to speak to him. No, definitely ਤੁਹਾਡੀ ਗੱਲ ਬਿਲਕੁਲ ਸਹੀ ਹੈ, ਬਿਕਾਜ਼ ਇਹ ਚੀਜ਼ ਨਾਲ ਮੈਂ ਐਗਰੀ ਕਰੂੰਗੀ ਕਿ UK ਦੇ ਵਿੱਚ not enough is being done to prevent this crime, and it's really bad. Knife crime is a very, very serious issue, and the most concerning thing is this, that anyone can go to any shop and buy a knife so easily without being interrogated, and that knife, how many lives can be lost from one knife? You don't need so many knives just to kill one person. But I think this is a very, very important issue ਜਿੱਤੇ ਸਾਨੂੰ ਹੋਰ ਜ਼ਿਆਦਾ ਗੱਲਬਾਤ ਕਰਨੀ ਚਾਹੀਦੀ ਆ. ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਜਿਹੜੇ ਪ੍ਰੋਗਰਾਮ ਕਰੀਏ, ਖਾਸ ਕਰਕੇ ਇਸ ਪਟੀਸ਼ਨ ਨੂੰ ਲੈ ਕੇ, ਕਿਉਂਕਿ ਪ੍ਰਾਈਮ ਮਿਨਿਸਟਰ ਨੂੰ ਆਪਣੇ ਵੱਲੋਂ ਜਿਹੜਾ ਚਿੱਠੀ ਲਿਖਣਾ, UK ਦੇ ਜਿਹੜੇ ਸਿਟੀਜ਼ਨਸ ਆ, UK ਦੇ ਜਿਹੜੇ ਰਹਿਣ ਵਾਲੇ ਆ, UK ਦੇ ਜਿਹੜੇ ਟੈਕਸ ਪੇਅਰਸ ਆ, ਉਹਨਾਂ ਆਪਾਂ ਕਹਿ ਸਕਦੇ ਪ੍ਰਾਈਮ ਮਿਨਿਸਟਰ ਨੂੰ ਪਾ ਕੇ ਜਿਹੜਾ ਇੱਕ ਚਿੱਠੀ ਪਾਉਣਾ ਆਪਣੇ ਸਾਰਿਆਂ ਵੱਲੋਂ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਇਹ ਸਾਡਾ ਹੱਕ ਵੀ ਆ, ਕਿਉਂਕਿ ਅਸੀਂ UK ਸਿਟੀਜ਼ਨਸ ਹੈਗੇ ਆ. ਅਤੇ ਇੱਥੇ ਮੈਂ ਜ਼ਰੂਰ ਬੇਨਤੀ ਕਰੂੰਗੀ ਕਿ ਜਿੰਨੇ ਵੀ ਦਰਸ਼ਕ ਹੈਗੇ ਆ, ਤੁਸੀਂ ਜ਼ਰੂਰ ਇਸ ਪਟੀਸ਼ਨ ਦਾ ਸਾਥ ਦਿਓ, ਵੱਧ ਤੋਂ ਵੱਧ ਸਿਗਨੇਚਰਸ ਕਰੋ, ਤਾਂ ਕਿ ਅਸੀਂ ਜਿਹੜਾ ਇੱਕ ਪੂਰੀ ਤਰ੍ਹਾਂ ਪ੍ਰੋਪਰ ਅਤੇ ਇੱਕ ਸਟਰੋਂਗ ਲੈਟਰ ਆਪਾਂ ਜਿਹੜਾ ਪ੍ਰਾਈਮ ਮਿਨਿਸਟਰ ਨੂੰ ਭੇਜ ਸਕੀਏ. ਜੇ ਤੁਹਾਨੂੰ ਨਹੀਂ ਪਤਾ ਕਿ ਜਿਹੜਾ ਇਹ ਪਟੀਸ਼ਨ ਹੈ ਇਸ ਦਾ ਕਿੱਦਾਂ ਤੁਸੀਂ ਸਾਥ ਦੇ ਸਕਦੇ ਹੋ, ਤੁਸੀਂ ਸਟੂਡੀਓ ਵਿੱਚ ਕਾਲ ਕਰਕੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਦੱਸਾਂਗੇ ਕਿ ਤੁਸੀਂ ਕਿਸ ਤਰ੍ਹਾਂ ਤੁਸੀਂ ਸਪੋਰਟ ਕਰ ਸਕਦੇ ਹੋ, ਅਤੇ ਨਾਲ ਦੀ ਨਾਲ ਵੈਬਸਾਈਟ ਦਾ ਵੀ ਆਪਾਂ ਲਿੰਕ ਦੇਵਾਂਗੇ. ਤੁਸੀਂ ਜ਼ਰੂਰ 0121269006 'ਤੇ ਕਾਲ ਕਰਕੇ ਸਾਡੇ ਤੋਂ ਲਿੰਕ ਲੈ ਸਕਦੇ ਹੋ, ਅਤੇ ਜਿਹੜੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਗੀ ਆ ਉਹ ਵੀ ਤੁਸੀਂ ਲੈ ਸਕਦੇ ਹੋ. ਅਤੇ ਨਾਲ ਦੀ ਨਾਲ
ਇਸ ਪਟੀਸ਼ਨ 'ਤੇ ਅਸੀਂ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ ਸੰਪਰਕ ਕਰਕੇ, ਹੋਰ ਗੱਲਬਾਤ ਕਰਕੇ, ਹੋਰ ਪਲੈਨਸ ਬਣਾ ਕੇ, ਤਾਂ ਕਿ ਅਸੀਂ ਜਿਹੜਾ ਇਹ ਪਟੀਸ਼ਨ ਹੈ ਇਸ ਦਾ ਸਾਥ ਦੇਈਏ। ਸੋ ਜ਼ਰੂਰ ਮੈਂ ਜਿਹੜੇ ਕੰਡਾ ਫੈਮਿਲੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਲਈ ਵੀ ਇਹ ਹਰ ਚੀਜ਼ ਜੋ ਹੋਇਆ ਆ ਉਹਨਾਂ ਨਾਲ, ਉਹ ਵੀ ਬਾਰ-ਬਾਰ ਰਿਪੀਟ ਕਰਨਾ ਬਹੁਤ ਜ਼ਿਆਦਾ ਇਮੋਸ਼ਨਲੀ ਡਰੇਨਿੰਗ ਆ। ਸੋ ਇੱਥੇ ਮੈਂ ਜ਼ਰੂਰ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਭੈਣ ਨੇ ਨਾਲੇ ਮਾਤਾ ਨੇ, ਦੋਨਾਂ ਨੇ ਹੌਸਲਾ ਕਰਕੇ ਅੱਜ ਇਸ ਸ਼ੋਅ ਵਿੱਚ ਗੱਲਬਾਤ ਕੀਤੀ ਆ। ਤੇ ਜ਼ਰੂਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸ਼ੋਅ ਦੇਖਿਆ ਆ। ਤੇ ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।